मैं तो थानू एक चेतावनी दे के चलिया कि जे मोबाइल की बैटरी अगले चार पांच दिन चार्ज ना करे क्योंकि एड्डी खतरनाक वीडियो मोबाइलों से आने लगी है कि जी कोई घर बह के चला नहीं सकता घर छोड़ो कल्या भी चला चार बारी सोचना पैना कि यार असी इस हद तक पंजाब की धरती का अपमान होने लग पे और कल्ली ये गल नहीं अच्छा एक कटारू चकदा वीडियो है चाहे आज एक होर है पहले सी गोल्डी कंबोज ओदी ये खबर लग जानी आओ जी फोटो मैं दिखा दिया जीते एम एल ए जलालाबाद का ये बापू के परचा कहदा होया ये बापू के परचा होया देव पाक जिसम परोसी का और जो इतने कार्रवाई हुई साध संगत जी कहता मैं आपके प्यो न बेदखल करता किसी ने फोटो विखाती कि आ बैठा प्यो आ बैठा एम एल ए इस पासे विचकार बैठा बब्बू गोशा मंत्री आ देखो तो नौकरी लैण का नवा तरीका आ डी जी पी बलदस्तिया का दे रहा जी फुल माता जी वेखो आ बलकार सिंह खड़ा नाल काका खड़ा जिन्हें नौकरी दवानी है एससी कोटे च नहीं आया जनरल कोटे च नहीं आया बीसी कोटे च नहीं आया क्योंकि मुंडा रिलैक्स सी थोड़ा एक दिन मैनू मारदा सीगा रौला पाउंदा सीगा कि मजीठिया मैं भी माजे दा तू भी माजे दा एडा रौला पावे प्रेस कॉन्फ्रेंस च मैनू तां डर पै गया किते दिमाग दी नाड़ी ना पाड़ के भाजी मैं तां इन्नी गल ही कही कि भाई वोटां प्यार नाल हुंदियां आ हुण वाले बदलाव वाले आए ये कहिंदे जी आटा ते दाल दा दवांगे नाल घिओ खंड चाह पत्ती दे नाल गिरियां भी दवांगे हालात ये हो गया कि कईयां दा आटा ही जांदा रहे अज कार्ड कट्टे गए कार्ड फड़दे नहीं जे कार्ड है गए ते आटा कणक आउंदी नहीं अज दी असलियत ये हो गई ऐसी वजीफा बंद शगन स्कीम 51,000 तक की होनी सी शगन स्कीम 14 महीने की आई नहीं है कांग्रेस कहती सी घर घर नौकरी बदलाव वाले कहते घर घर तो दवांगे हालात ये पैदा कर देंगे कि थोड़े आके इतने गोरे ते गोरियां काम करिया करे सुभाविक है थोड़े तो फिर घरे रोटी वो गोरा जा गोरी बनाता ना तीन तो नहीं आप बनाते हो भगवंत मान ने यह गल कही सी मैं तो नहीं कहता आपके न्याणे भजाते अमरीका और देखो यह झूठ बोलने वाले बदलाव के शिकार अज तक गल ही नहीं करने वाली होंगी मैं तो थानू एक चेतावनी दे के चलिया कि जे मोबाइल की बैटरी अगले चार पांच दिन चार्ज ना करे क्योंकि एड्डी खतरनाक वीडियो इन्हां मोबाइलों से आने लगी है कि जिहड़ी कोई घर बह के चला नहीं सकता घर छोड़ो कल्या भी चला चार बारी सोचना पैना कि यार असी इस हद तक पंजाब की धरती का अपमान होने लग पे और कल्ली ये गल नहीं अच्छा एक कटारू चकदा वीडियो है चाहे आज एक होर है पहले सी गोल्डी कंबोज ओदी ये खबर लग जानी आओ जी फोटो मैं दिखा दिया जीते एम एल ए जलालाबाद का ये बापू के परचा कहदा होया ये बापू के परचा होया देव पाक जिसम परोसी का और जो इतने कार्रवाई हुई साध संगत जी कहता मैं आपके प्यो न बेदखल करता किसी ने फोटो विखाती कि आ बैठा प्यो आ बैठा एम एल ए इस पासे विचकार बैठा बब्बू गोशा मंत्री कहते जे बेदखल करता सी ते कित्थों आ गया कि यह भी बदलाव क्यों हुंदा यह तो सुनिया सीगा कि प्यो पुत नूं बेदखल करता यह पहली वारी सुनने च बदलाव च मिल रहा कि पुत ने प्यो नूं फड़ता बाहर और कल्ली यह नहीं उहदा सरकारी सन्मान करदिआं भी किसी ने फोटो फड़ ली ਇਹਦਾ ਸਨਮਾਨ ਹੋਇਆ ਇਸ ਪਿਓ ਦਾ ਆਪਦੇ ਮੁੰਡੇ ਦੇ ਕਹਿਣ ਕਰਕੇ ਕਿ ਏਡਾ ਵਧੀਆ ਕੰਮ ਤੇ ਲੋਕ ਸੇਵਾ ਦੇ ਲੋਕ ਹਿੱਤ ਵਿੱਚ ਕਰ ਰਿਹਾ ਕਿ ਇਹ ਬਦਲਾਵ ਦੀ ਕੋਟਾ ਪਾਈਆ ਸੀ ਸਾਧ ਸੰਗਤ ਜੀ ਕੱਲੀ ਆ ਨਹੀਂ ਆ ਤੁਹਾਡੇ ਵਾਲਾ ਹੀ ਐਮ ਐਲ ਏ ਕਿ ਲੋਕਾਂ ਨੂੰ ਤਾਂ ਨੌਕਰੀ ਕੀ ਦੇਣੀ ਹੈ ਮੇਰੇ ਕੋਲੋਂ ਸਬ ਇੰਸਪੈਕਟਰ ਦੀਆਂ 560 ਪੋਸਟਾਂ ਨਿਕਲੀਆਂ ਸੀ 1,00,000 ਬੰਦੇ ਨੇ ਅਪਲਾਈ ਕੀਤਾ ਬੱਚੇ ਬੱਚੀਆਂ ਨੇ 4,000 ਸ਼ਾਰਟਲਿਸਟ ਹੋਏ ਉਹਨਾਂ ਦੀ ਨੌਕਰੀ ਨੂੰ ਲੱਤ ਮਾਰਨ ਲਈ ਕਿਹੜਾ ਆ ਗਿਆ ਵਿੱਚ ਬਲਕਾਰ ਸਿੰਘ ਐਮ ਐਲ ਏ ਕਿਵੇਂ ਕੀਤਾ ਮੁੰਡਾ ਨਲਾਇਕ ਸੀ ਐਸੀ ਕੋਟੇ ਚ ਵੀ ਨਹੀਂ ਆਉਂਦਾ ਸੀ ਕਿਉਂਕਿ ਨੰਬਰ ਘੱਟ ਸੀ ਸਾਧ ਸੰਗਤ ਜੀ ਉਹਨੇ
ਕਿਤੇ ਉਹ ਤਾਂ ਨੀ ਤਾਰ ਖਿੱਚ ਕੇ ਲੈ ਗਿਆ ਭਰਾਵਾ ਵੇਖੀ ਮੈਨੂੰ ਲੱਗਦਾ ਕੱਟ ਦੀ ਬੱਤੀ ਚਲੋ ਮੇਰੀ ਬੱਤੀ ਤਾਂ ਕੱਟ ਦੂ ਮੇਰੀ ਬੱਤੀ ਤਾਂ ਕੱਟ ਦੂ ਪੰਜਾਬ ਅਸੀਂ ਜਿਹੜੀ ਬੱਤੀ ਕੱਟਣ ਨੂੰ ਫਿਰਦੇ ਨਾ ਉਹ ਤੋਂ ਬਚ ਜੂ ਸ਼ਾਹ ਚੰਗਾ ਜੀ ਇਹ ਲਈ ਕੀ ਕੀਤਾ ਐਮ ਐਲ ਏ ਨੇ ਸਾਰੇ ਮੁੰਡੇ ਮੇਰੇ ਕੋਲ ਆਏ ਕਿ ਸਾਡੀ ਆਵਾਜ਼ ਉਠਾ ਔਰ ਮੈਨੂੰ ਵਧਾਈ ਦੇਣਾ ਚਾਹੁੰਦਾ ਮੈਂ ਤੁਹਾਨੂੰ ਜਦੋਂ ਦਾ ਪੰਜ ਦਿਨ ਦਾ ਪਹਿਲਾਂ ਦਾ ਦਿਨ ਦਾ ਮੈਂ ਰੌਲਾ ਪਾਇਆ ਅੱਜ ਹਾਈ ਕੋਰਟ ਚ ਵੀ ਕੱਲ ਦੇ ਕੇਸ ਹਰ ਗਿਆ ਫਲਕਾਰ ਸਿੰਘ ਮਗਰ ਸ਼ਰਮ ਆਉਣੀ ਚਾਹੀਦੀ ਜਿਹਨੇ ਅੰਗਹੀਨਾਂ ਦਾ ਅਪਮਾਨ ਕਰਨ ਦਾ ਕੰਮ ਕੀਤਾ ਇਹਨੇ ਜਾ ਕੇ ਆ ਵਿਖਾਈ ਭਾਈ ਉਹਦੀ ਫੋਟੋ ਆ ਲਾ ਆ ਦੇਖੋ ਨੌਕਰੀ ਲੈਣ ਦਾ ਨਵਾਂ ਤਰੀਕਾ ਆ ਡੀ ਜੀ ਪੀ ਨੂੰ ਗੁਲਦਸਤਿਆਂ ਦਾ ਦੇ ਰਿਹਾ ਜੀ ਇੱਕ ਫੁੱਲ ਮਾਤਾ ਜੀ ਵੇਖੋ ਆ ਬਲਕਾਰ ਸਿੰਘ ਖੜਾ ਨਾਲ ਕਾਕਾ ਖੜਾ ਜਿਹਨੂੰ ਨੌਕਰੀ ਦਵਾਉਣੀ ਹੈ ਐਸ ਸੀ ਕੋਟੇ ਚ ਨਹੀਂ ਆਇਆ ਜਨਰਲ ਕੋਟੇ ਚ ਨਹੀਂ ਆਇਆ ਬੀ ਸੀ ਕੋਟੇ ਚ ਨਹੀਂ ਆਇਆ ਕਿਉਂਕਿ ਮੁੰਡਾ ਰਿਲੈਕਸ ਸੀ ਥੋੜਾ ਪੜ੍ਹਨ ਚ ਕਮਜ਼ੋਰ ਸੀ ਮੁੜ ਕੇ ਡੀ ਜੀ ਪੀ ਨੂੰ ਗੁਲਦਸਤਾ ਦਿੱਤਾ ਰਾਘਵ ਝੱਡਾ ਆ ਵੇਖਿਆ ਹੀ ਹੋਣਾ ਰਾਘਵ ਝੱਡਾ ਇਹ ਵੀ ਏਡਾ ਮੈਨੂੰ ਲੱਗਦਾ ਇੱਦਾਂ ਇਹ ਲੱਗਦਾ ਜਿਵੇਂ ਹੱਥ ਲਾਏ ਤੇ ਮੈਲਾ ਨਾ ਹੋ ਜੇ ਪਤਾ ਨੀ ਕਿੱਥੋਂ ਲੱਭ ਕੇ ਲਿਆਏ ਐਮ ਪੀ ਆ ਸਰਟੀਫਿਕੇਟ ਬਣਾ ਲਿਆ ਆਪਦਾ ਬਲਕਾਰ ਸਿੰਘ ਨੇ ਕਹਿੰਦਾ ਮੈਂ 50% ਆਂਗੀ ਹੁਣ ਤੁਸੀਂ ਮੈਨੂੰ ਦੱਸੋ ਬਲਕਾਰ ਆਇਆ ਤਾਂ ਹੋਣਾ ਪਿੰਡ ਤੁਹਾਡੇ ਕਦੇ ਐਮ ਐਲ ਏ ਮਤਲਬ ਕਿ ਉਹਦੇ ਦੋਵੇਂ ਬਾਹਾਂ ਚੋਂ ਇੱਕ ਬਾਹ ਨਹੀਂ ਚੱਲਦੀ ਦੋਵੇਂ ਅੱਖਾਂ ਚੋਂ ਇੱਕ ਅੱਖ ਨਹੀਂ ਚੱਲਦੀ ਦੋਵੇਂ ਲੱਤਾਂ ਚੋਂ ਇੱਕ ਲੱਤ ਨਹੀਂ ਚੱਲਦੀ ਔਰ ਜਿਹੜਾ ਰੋਜ਼ ਸਵੇਰੇ ਰੋਜ਼ ਪੀ ਏ ਪੀ ਗਰਾਊਂਡ ਚ ਭੱਜਦਾ ਹੋਵੇ ਭਾਈ ਇੱਕ ਨੌਕਰੀ ਲੈਣ ਪਿੱਛੇ ਕਿਸੇ ਅੰਗਹੀਨ ਦਾ ਤੂੰ ਹੱਕ ਖੋਈ ਜਾਂਦਾ ਕੀ ਇਹ ਧੋਖਾਧੜੀ ਨੀ ਕੀ ਇਹ ਫਰੋਡ ਨੀ ਕੀ ਇਹ 420 ਨੀ ਜਿਹੜਾ ਇਹ ਜਾ 420 ਐਮ ਐਲ ਏ ਆਪ ਖੇਡੂ ਤੇ ਸਾਧ ਸਕਦਾ ਜੀ ਦੂਜਿਆਂ ਨੂੰ ਨੌਕਰੀ ਕਿਵੇਂ ਮਿਲੂ ਮੈਂ ਵਧਾਈ ਦੇਣਾ ਚਾਹੁੰਦਾ ਪੰਜਾਬ ਨਰਾਇਣਾ ਹਾਈ ਕੋਰਟ ਨੂੰ ਜਿਹਨਾਂ ਨੇ ਸਾਡੀ ਵੀ ਇਹ ਬੇਨਤੀ ਸੁਣੀ ਉਹਨਾਂ ਬੱਚਿਆਂ ਦੀ ਵੀ ਬੇਨਤੀ ਸੁਣ ਕੇ ਅੱਜ ਉਹਦਾ ਕੇਸ ਡਿਸਮਿਸ ਕਰਤਾ ਜਿਹੜਾ ਚੋਰ ਮੋਰੀ ਰਾਹੀਂ ਦੂਜੇ ਬੱਚਿਆਂ ਦਾ ਹੱਕ ਮਾਰ ਨੂੰ ਫਿਰਦੇ ਸਨ ਔਰ ਕੱਲੀ ਇਹ ਗੱਲ ਨੀ ਹਲੇ ਤਾਂ ਮੈਂ ਉਹਦੇ ਹੋਰ ਵੀ ਕੱਢੂ ਇੱਕ ਦਿਨ ਮੈਨੂੰ ਮਾਰਦਾ ਸੀਗਾ ਰੌਲਾ ਪਾਉਂਦਾ ਸੀਗਾ ਕਿ ਮਜੀਠੀਆ ਮੈਂ ਵੀ ਮਾਜੇ ਦਾ ਤੂੰ ਵੀ ਮਾਜੇ ਦਾ ਏਡਾ ਰੌਲਾ ਪਾਵੇ ਪ੍ਰੈਸ ਕਾਨਫਰੰਸ ਚ ਮੈਨੂੰ ਤਾਂ ਡਰ ਪੈ ਗਿਆ ਕਿਤੇ ਦਿਮਾਗ ਦੀ ਨਾੜੀ ਨਾ ਪਾੜ ਕੇ ਭਾਜੀ ਮੈਂ ਤਾਂ ਇੰਨੀ ਗੱਲ ਹੀ ਕਹੀ ਕਿ ਭਾਈ ਵੋਟਾਂ ਪਿਆਰ ਨਾਲ ਹੁੰਦੀਆਂ ਵੋਟਾਂ ਕੰਮਾਂ ਦੇ ਆਧਾਰ ਨਾਲ ਪੈਂਦੀਆਂ ਨੇ ਜੇ ਕੰਮ ਚੰਗੇ ਆਉਣਗੇ ਲੋਕ ਹੱਥਾਂ ਤੇ ਆਪ ਚੁੱਕੀ ਫਿਰਨਗੇ ਮਗਰ ਜੇ ਤੁਸੀਂ ਸਮਝੋ ਧਮਕਿਆਂ ਨਾਲ ਜਿਵੇਂ ਕੇਜਰੀਵਾਲ ਪੰਜਾਬੀ ਉਹ ਸੋਚਣਾ ਤਾਂ ਪੈਣਾ ਜਿਹੜਾ ਪੰਜਾਬ ਖੁਦ ਮੁਖਤਿਆਰੀ ਦੀ ਗੱਲ ਕਰਦਾ ਸੀ ਜਿਹੜਾ ਕਹਿੰਦਾ ਸੀ ਅਸੀਂ ਆਪ ਦੇ ਫੈਸਲੇ ਆਪ ਲਵਾਂਗੇ ਜਿਹੜਾ ਵੱਧ ਅਧਿਕਾਰਾਂ ਦੀ ਗੱਲ ਕਰਦਾ ਸੀ ਅੱਜ ਉਸ ਪੰਜਾਬ ਨੂੰ ਰਿਮੋਟ ਕੰਟਰੋਲ ਰਾਹੀਂ ਚਲਾਉਂਦੇ ਦਿੱਲੀਓਂ ਸਾਧ ਸੰਗਤ ਜੀ ਜਿਹੜਾ ਪੰਜਾਬ ਜਿਹਦਾ ਲੋਹਾ ਜਿਹਦਾ ਜਿਹਦੀ ਸ਼ਹਾਦਤ ਦੁਨੀਆਂ ਮੰਨਦੀ ਹੈ ਤੁਹਾਡੇ ਸ਼ਹਾਦਤ ਦਾ ਸਤਿਕਾਰ ਇਹ ਚੱਪਾ ਚੱਪਾ ਇਹ ਜਰਖੇਜ਼ ਧਰਤੀ ਸ਼ਹੀਦਾਂ ਦੇ ਖੂਨਾਂ ਨਾਲ ਲੱਥਪੱਥ ਹੈ ਅੱਜ ਉਸ ਨੂੰ ਵੀ ਕੋਈ ਗਰੰਟੀ ਦੇ ਸਕਦਾ ਅੱਜ ਉਸ ਨੂੰ ਵੀ ਕੋਈ ਰਿਮੋਟ ਕੰਟਰੋਲ ਨਹੀਂ ਚਲਾ ਸਕਦਾ ਮਗਰ ਪਤਾ ਨੀ ਕਿਹੜੀ ਬੁੱਧੀ ਕੱਢੀ ਬਾਬਾ ਸਾਹਿਬ ਅੰਬੇਦਕਰ ਸਾਹਿਬ ਕਹਿੰਦੇ ਸੀ ਮੈਂ ਤੁਹਾਡੇ ਹੱਥ ਚੋਂ ਝਾੜੂ ਕੱਢਣਾ ਕਲਮ ਦੇਣੀ ਹੈ ਤੁਹਾਨੂੰ ਸਮਰੱਥ ਬਣਾਉਣਾ ਇਹ ਬਦਲਾਅ ਵਾਲੇ ਆਏ ਕਹਿੰਦੇ ਨਹੀਂ ਕਲਮ ਕੱਢਣਾ ਝਾੜੂ ਫਿਰ ਹੱਥ ਚ ਦੇਣਾ ਔਰ ਇਸੇ ਕਾਰਨ ਬਣਿਆ ਕਿ ਅੱਜ ਜੋ ਪੰਜਾਬ ਦੇ ਹਾਲਾਤ ਬਣਦੇ ਜਾ ਰਿਹਾ ਉੱਠੇ ਸਿੱਧੇ ਕੰਮਾਂ ਦਾ ਮੈਂ ਜ਼ਿਕਰ ਕੀ ਕਰਾਂ ਪੰਜਾਬ ਦਾ ਬੱਚਾ ਅਪਲਾਈ ਕਰੇ ਤੇ ਨੌਕਰੀ ਨਹੀਂ ਕਹਿੰਦੇ ਅਸੀਂ ਤਾਂ 28,000 ਦੇਤੀ ਮਿਲੀ ਜੀ ਆਪਣੇ ਪਿੰਡ ਕਿਸੇ ਨੌਕਰੀ ਤਾਂ ਕੀ ਮਿਲਣੀ ਸੀ ਮੈਨੂੰ ਉਹ ਗੱਲ ਚੇਤੇ ਆਉਂਦੀ ਇੱਕ ਦਾ ਵਿਆਹ ਨਹੀਂ ਹੁੰਦਾ ਸੀ ਉਹਨੂੰ ਕਿਸੇ ਨੇ ਕਿਹਾ ਤਾਂ ਪੀਰ ਮਥੋਈ ਦੇ ਮੱਥਾ ਟੇਕੀ 21 ਦਿਨ ਲੱਸੀ ਚੜਾਈ ਤੇ ਤੇਰੀ ਖੁਸ਼ਖਬਰੀ ਆ ਜੂਗੀ ਚਲੋ ਉਹਨੇ ਪਹਿਲਾ ਹਫ਼ਤਾ ਚੜ੍ਹਾ ਦਿੱਤਾ ਦੂਜਾ ਚੜ੍ਹਾ ਦਿੱਤਾ ਜਦੋਂ 17ਵਾਂ ਦਿਨ ਆਇਆ ਪਿੰਡੋਂ ਆਵਾਜ਼ ਪੈ ਗਈ ਭੱਜਿਆ ਹੀ ਗਿਆ ਪਿੰਡਾਂ ਨੂੰ ਵੀ ਲੱਗਦਾ ਸਾਖ ਆ ਗਿਆ ਅੱਗੇ ਉਹ ਕਹਿੰਦੇ
तेरी माता चढ़ाई कर जो कहना वाह पीर मतोई मैनू तो की देनी सी बापू वाली भी कोई अज बदला च वह बनिया पिया मिलना मिलाना तो की जी पहला भी काम पूंदा होता जाता हालात पंजाब के बनाते थोनू तो कहता पंजाबी पढ़ो पंजाबी लिखो अप्लाई करो टेस्ट दो फिजिकल दो फिर देखांगे थोड़ी वारी आउंदी कि नहीं आउंदी आजमगढ़ तो लैके आए आदिल आजमीए का नाम है 1.5 लाख रुपए की सीधी भर्ती करके मंत्री की कोठी 10 गनमैन 1 इनोवा गड्डी दे के 4 लाख का जो ये भाई साहब थोनू बैरे दे लई कोई इंटरव्यू